चढ़दी कला टाइम टीवी देख रहे देश विदेश के तमाम दर्शकों का स्वागत है। मैं हाँ सुखविंदर सिंह। बुलेटिन की शुरुआत तो पहला एक नज़र हुण तक दीआं खास खबरां उत्ते। बठिंडा वासियों के लिए नवे साल का तोहफा। नवी दिल्ली बठिंडा शताब्दी रेल नूं हरी झंडी। हफ्ते विच दो बार चलेगी शताब्दी एक्सप्रैस। अमृतसर विच नशे विच धुत दो नौजवानों ने लई बच्ची की जान। तेज रफ्तार गड्डी नाल कुचली एक्टिवा सवार बच्ची। पंजाब विच जोर फड़दियां एटीएम लुटन दियां वारदातां। अमृतसर दे पंजाब नैशनल एटीएम चों लखां रुपए लुट के लुटेरे होए फरार। तहरीके तालिबान ने पाकिस्तानी फौज नूं दित्ती धमकी। कहा जदों तक सरहद ते फौज अपना अभियान नहीं रोकदी उदों तक पाकिस्तान नूं होणा पवेगा अतवादी हमलों का शिकार। जी बुलेटिन का आगाज करते हैं। बठिंडा वासियों की मांग पूरे करते हुए बीते दिन केंद्रीय मंत्री हरसिमरत बादल ते पंजाब दे उप मुख्यमंत्री सुखबीर सिंह बादल दे वल्लों बठिंडा तो नवी दिल्ली दे लई शताब्दी एक्सप्रैस नूं हरी झंडी दे के रवाना किया गया। यह शताब्दी एक्सप्रैस हफ्ते विच दो दिन चलेगी। बठिंडा तो शाम 4 बजे चल के रात 9 बजे दिल्ली पहुंचेगी। इस दौरान पत्रकारों नाल गलबात करते हुए उन्होंने कहा कि शताब्दी एक्सप्रैस इस खेत्र के आर्थिक विकास और खुशहाली नवीं नीहां ते ले जाएगी। इस ट्रेन के शुरू होने नाल रेल सफर विच बठिंडा तो एक नवा अध्याय शुरू हो चुका है। उन्होंने कहा कि आने वाले समय के भी लोगों की मांगों को ध्यान में रख के उन्होंने विकास के लिए काम किए जाएंगे। रेस्ट ऑफ द कंट्री नाल शताब्दी एक्सप्रैस नाल जोड़े जा रहा है। आ बहुत देर की बहुत वड्डी मंग सी इस इलाके की। हुण डायरैक्ट कनैक्शन होने नाल इत्थे आर्मी के लोगों को इत्थे इंडस्ट्री इत्थे व्यापार इत्थे हर सिटीजन नूं बहुत वड्डा फायदा होना। मैनू कुछ मंगा आ सीगिया कि लोगों की सोच सी कि इत्थों शताब्दी चलनी चाहिए, लेकिन मैं दसना चाहती हाँ क्योंकि बठिंडे विच शताब्दी की नाइट हॉल्ट वास्ते ते वॉशिंग वास्ते ओह जी फैसिलिटीज नहीं है। इस करके इनू वापस दिल्ली जाना पैदा। इस करके दिल्ली बठिंडा दिल्ली जिमें मंग सी कि मानसे में भी रोक की जाए वो स्टॉपेज भी लै लिता है। जो टाइम में कोई एडजस्टमेंट करने की लड़ है वो भी कर दिता जाऊगा। जी अगली खबर अमृतसर तो है जिथे नशे विच धुत दो नौजवानों के वलों अपनी तेज रफ्तार कार दे नाल एक एक्टिवा ते मोटरसाइकिल नूं टक्कर मारन दा मामला सामने आया, जिस दे विच एक 13 साल बच्ची की मौके ते मौत हुई है। दरअसल ये दोवें नौजवान शराब पी के कार चला रहे थे। एक्टिवा सवार गुरप्रीत अपने भरा दे नाल ट्यूशन तो वापस आ रही थी कि अचानक एक तेज रफ्तार कार ने जोर की टक्कर मारी ते दोवें सड़क ते डिग पए, जिस दे विच गुरप्रीत की मौके ते मौत हो गई ते उसका भरा ते दो मोटरसाइकिल सवार हस्पताल दे विच जेरे इलाज ने। उधर पुलिस ने दोषियों नूं फड़ के उन्हां दे खिलाफ मामला दर्ज करके कार्रवाई शुरू कर दिती है। तेने दिनी पंजाब दे विच एटीएम लुटन दीआं वारदातां रुकण दा नाम नहीं लै रहीआं ते ताज़ा मामला अमृतसर तों है जिथे पंजाब नैशनल बैंक दे एटीएम दे विचों लुटेरियां ने करीब 14,83,000 रुपए लुट के फरार होए ने। अमृतसर के न्यू अमृतसर इलाके दे विच स्थित एटीएम नूं लुटेरियां ने अपना निशाना बनाया। लुटेरियां ने सब तो पहला एटीएम का दरवाजा तोड़िया ते अंदर दाखिल होकर गैस कटर दे नाल एटीएम मशीन नूं खोलिया गया। इस दौरान एटीएम नूं अग भी लग गई, पर इस दे बावजूद लुटेरे एटीएम दे विचों पैसे लुटन दे विच कामयाब हो गए। उदों सूचना मिलन ते मौके ते पहुंची पुलिस ने लुटेरियां दी भाल शुरू कर दित्ती है। एटीएम वाली मशीन बाहर सड़ी पई सी तो शटर गैस कट्टर नाल कट्टिया होया सीगा ते फिर असीं जदों आए हाँ तो पुलिस चौंकी सुल्तानविंड इहदी असीं इनफॉर्मेशन दित्ती है। कुल रकम कोई लगभग 14,83,800 रुपया सी। उदां दी पछाण नहीं कोई आ रही क्योंकि उन्हें सारा अपना कवर किया होया सी मूँह भी। देखने सानू पता लग्या कि अराउंड 4:15 इत्थे वारदात हुई है। ये दो लड़के आए सीगे गड्डी दे विच, उन्होंने प्रोपर गैस कट्टर यूज़ करके एटीएम दे विचों जिहड़ी रकम हुंदी है वो लुट के लै गए। साढ़े को 2-3 क्लूज हैगे जी, उहदे ते हुण इनवैसटीगेशन तां इनिशियल स्टेज ते उहदे ते डिवेलप करांगे। ते अगली खबर भी अमृतसर तो है जिथे विजिलेंस विभाग ने बिजली बोर्ड के एक सहायक इंजीनियर और लाइनमैन 4500 रुपए की रिश्वत लेंदे रंगे हत्थी गिरफ्तार किया। दरअसल मुद्दे पुनीत के कोल इन्हां दोवां ने ट्रांसफार्म लगाउण दे बदले 5000 रुपए की मांग की सी, जिस तों बाद मुद्दे पुनीत इसकी शिकायत विजिलेंस नूं कर चुका सी ते इस तों बाद सहायक इंजीनियर ते लाइनमैन नूं रिश्वत लेंदे रंगे हत्थी दबोच लिया गया। पुलिस वालों इन्हां ते मामला दर्ज करके वख-वख कानूनां तहत कार्रवाई की जा रही है।
पुनीत करण सिंह नंगल गुरु दे रहन वाले इन्होंने अपना ट्रांसफार्मर सड़न से गुरनाम सिंह जी ने उन्होंने ट्रांसफार्मर चेंज करने की दरखास्त दी सी। गुरनाम सिंह जी ने इन चेंज करने लिए उन्होंने को 5,000 रुपए की डिमांड की। इन द मीन टाइम जोड़े पुनीत करण उन्होंने हमारे को अप्रोच की कि इस तरह मेरे को इन्होंने डिमांड कर रहे हैं, तो असी एक पैप लाया जिस असी जंडियाला गुरु तो दलजीत सिंह रंगे हाथी 4,500 रुपए ने काबू किया, तो उसकी निशानदेही फिर उस तो बाद जेई नू वेरके तो असी काबू किया जी। जी उधर पटियाला दे पिंड विच इक व्याहुता औरत ने अपने सोहरा परिवार के खिलाफ जहर दे के मारन का आरोप लगाया। पीड़ित औरत का आरोप है कि उसके सोहरा परिवार के वलों दाज की मांग करदिया उसनू तंग परेशान किया जा रहा है। उसका पति विदेश विच रह रहा है ते लड़की दे परिवार ने सोहरा परिवार के खिलाफ कार्रवाई की मांग की है। फिलहाल पुलिस ने मामला दर्ज करके जांच शुरू कर दी है। ਦਾਜ ਦਹੇਜ ਤੋਂ ਹੀ ਤੰਗ ਕਰਦੇ ਸੀ ਰੋਜ਼ ਨਵੀਆਂ ਤੋਂ ਨਵੀਆਂ ਡਿਮਾਂਡਾਂ। ਵਿਆਹ ਨੂੰ ਹਜੇ 4 ਮਹੀਨੇ ਹੋਏ ਸੀ, ਇਹਨਾਂ ਨੇ ਮੈਨੂੰ ਧੋਖੇ ਨਾਲ ਘਰੋਂ ਕੱਢ ਦਿੱਤਾ। ਫਿਰ ਅਸੀਂ ਦਰਖਾਸਤ ਦਿੱਤੀ ਸੀ, ਮੁੰਡਾ ਮੇਰੇ ਤੋਂ 20 ਲੱਖ ਮੰਗਦਾ ਸੀ, 20 ਲੱਖ ਲੈ ਕੇ ਆਏਗੀ ਤਾਂ ਤੈਨੂੰ ਰੱਖਾਂਗਾ। ਫਿਰ ਇਹਨਾਂ ਨੇ ਪੰਚਾਇਤ ਵਿੱਚ ਪਾ ਕੇ ਅਤੇ ਫੈਸਲਾ ਕਰ ਲਿਆ, ਮੈਨੂੰ ਲੈ ਗਏ। 5 ਮਹੀਨੇ ਦਾ ਟਾਈਮ ਲਿਆ ਕਿ 5 ਮਹੀਨੇ ਦੇ ਵਿੱਚ ਮੁੰਡਾ ਬਾਹਰ ਲੈ ਜਾਏਗਾ। ਉਸ ਤੋਂ ਬਾਅਦ ਹੁਣ ਫਿਰ ਮੁੰਡਾ 20 ਲੱਖ ਉਹੀ ਮੇਰੇ ਤੋਂ 20 ਲੱਖ ਦੀ ਦੁਬਾਰਾ ਡਿਮਾਂਡ ਕਰਨ ਲੱਗ ਗਿਆ ਕਿ ਮੈਂ ਇੱਧਰ ਆ ਕੇ ਬਿਜ਼ਨਸ ਕਰਨਾ। ਮੈਂ ਉੱਪਰ ਆਪਣੇ ਰੂਮ 'ਚ ਪਈ ਸੀਗੀ, ਜੇਠ ਨੇ ਸਹੁਰੇ ਨੇ ਆ ਕੇ ਮੇਰੀਆਂ ਲੱਤਾਂ ਫੜ ਲਈਆਂ, ਬਾਹਾਂ ਫੜ ਲਈਆਂ, ਸੱਸ ਨੇ ਅਤੇ ਜਠਾਣੀ ਨੇ ਮੇਰੇ ਮੂੰਹ 'ਚ, ਮੈਨੂੰ ਨਹੀਂ ਪਤਾ ਮੇਰੇ ਮੂੰਹ 'ਚ ਕੀ ਪਾਇਆ ਕੀ ਨਹੀਂ। ਉਸ ਤੋਂ ਬਾਅਦ ਜਦੋਂ ਮੈਨੂੰ ਹੋਸ਼ ਆਈ ਮੈਂ ਆਪਣੇ ਆਪ ਨੂੰ ਅਮਰ ਹੋਸਪਿਟਲ 'ਚ ਪਾਇਆ। ਆਪਾਂ ਉਸ ਕੇਸ ਨੂੰ ਵੈਰੀਫਾਈ ਕਰ ਰਹੇ ਹੈਗੇ, ਬੰਦਿਆਂ ਨੂੰ ਸ਼ਾਮਿਲ ਪੜਤਾਲ ਆਪਾਂ ਕਰ ਲਿਆ ਹੈਗਾ, ਜਿਹੜੇ ਵੀ ਮਤਲਬ ਜਿਨ੍ਹਾਂ ਦਾ ਨਾਂ ਉਹਨਾਂ ਨੇ ਲਿਖਾਇਆ ਸੀ FIR 'ਚ, ਕੁੜੀ ਨੇ ਦਿੱਤਾ ਸੀ ਜਿਹੜੀ 328 ਲਾਈ ਹੈ, ਉਹਦੇ ਵਾਸਤੇ ਆਪਾਂ ਵੈਰੀਫਾਈ ਕਰਨਾ ਚਾਹੁੰਦੇ ਹਾਂ ਕਿ ਹਾਂ ਜਿਹੜੀ ਉਹਨੂੰ ਜ਼ਹਿਰ ਖਵਾਇਆ ਗਿਆ ਡਾਕਟਰ ਦੇ ਕੋਲੋਂ ਵੀ ਆਪਾਂ ਪੁੱਛਿਆ ਹੋਇਆ, ਅਤੇ ਸਾਨੂੰ ਜਿਸ ਤਰ੍ਹਾਂ ਹੀ ਪਤਾ ਲੱਗਦਾ ਉਸ ਫਿਰ ਆਪਾਂ ਉਹਦੇ 'ਚ ਅੱਗੇ ਜਿਹੜੀ ਪੜਤਾਲ ਹੈਗੀ ਉਹਨੂੰ ਅੱਗੇ ਵਡਾ ਵਧਾਵਾਂਗੇ। ਗੱਲ ਕਰਦੇ ਹਾਂ ਅਗਲੀ ਖਬਰ ਦੀ। ਪਾਕਿਸਤਾਨ ਦੇ ਪੇਸ਼ਾਵਰ ਵਿੱਚ ਹੋਏ ਅੱਤਵਾਦੀ ਹਮਲੇ ਦੇ ਜ਼ਖਮ ਹਾਲੇ ਸੁੱਕੇ ਵੀ ਨਹੀਂ ਕਿ ਤਾਲਿਬਾਨ ਨੇ ਪਾਕਿਸਤਾਨ ਦੀ ਫੌਜ ਦੇ ਖਿਲਾਫ਼ ਹੋਰ ਵੀ ਅੱਤਵਾਦੀ ਹਮਲੇ ਕਰਨ ਦੀ ਧਮਕੀ ਦਿੱਤੀ ਹੈ। ਤਹਿਰੀਕੇ ਤਾਲਿਬਾਨ ਨੇ ਧਮਕੀ ਭਰੇ ਲਹਿਜ਼ੇ ਵਿੱਚ ਕਿਹਾ ਕਿ ਜਦੋਂ ਤੱਕ ਪਾਕਿਸਤਾਨੀ ਫੌਜ ਅਫਗਾਨ ਸਰਹੱਦ 'ਤੇ ਆਪਣਾ ਫੌਜ ਅਭਿਆਨ ਨਹੀਂ ਰੋਕਦੀ ਉਦੋਂ ਤੱਕ ਪਾਕਿਸਤਾਨ ਨੂੰ ਅੱਤਵਾਦੀ ਹਮਲਿਆਂ ਦਾ ਸ਼ਿਕਾਰ ਹੋਣਾ ਪਵੇਗਾ। ਇੰਨਾ ਹੀ ਨਹੀਂ, ਪੇਸ਼ਾਵਰ ਫੌਜੀ ਸਕੂਲ ਦੇ ਵਿੱਚ ਵਹਿਸ਼ਿਆਨਾ ਢੰਗ ਦੇ ਨਾਲ ਨਿਰਦੋਸ਼ ਮਾਸੂਮਾਂ ਦਾ ਕਤਲ ਕਰਨ ਵਾਲੇ ਅੱਤਵਾਦੀਆਂ ਦੀ ਤਸਵੀਰ ਵੀ ਤਾਲਿਬਾਨ ਨੇ ਜਾਰੀ ਕੀਤੀ ਹੈ। ਉਧਰ ਮੁੰਬਈ ਹਮਲੇ ਦੇ ਮੁੱਖ ਦੋਸ਼ੀ ਲਖਵੀ ਨੂੰ ਵੀ ਪਾਕਿਸਤਾਨੀ ਅਦਾਲਤ ਨੇ ਜ਼ਮਾਨਤ ਦੇ ਦਿੱਤੀ ਹੈ। ਲਖਵੀ ਰਾਵਲਪਿੰਡੀ ਦੀ ਅਡਿਆਲਾ ਜੇਲ੍ਹ ਵਿੱਚ ਬੰਦ ਸੀ ਅਤੇ ਲਖਵੀ ਦੀ ਜ਼ਮਾਨਤ 'ਤੇ ਭਾਰਤ ਨੇ ਸਖ਼ਤ ਵਿਰੋਧ ਜਤਾਇਆ। ਕਾਂਗਰਸ ਪ੍ਰਧਾਨ ਸੋਨੀਆ ਗਾਂਧੀ ਦੀ ਬੀਤੇ ਦਿਨ ਤਬੀਅਤ ਖਰਾਬ ਹੋ ਜਾਣ 'ਤੇ ਦਿੱਲੀ ਦੇ ਗੰਗਾ ਰਾਮ ਹਸਪਤਾਲ ਦੇ ਵਿੱਚ ਭਰਤੀ ਹੋਣਾ ਪਿਆ। ਜ਼ੁਕਾਮ ਅਤੇ ਸਾਹ ਦੀ ਬਿਮਾਰੀ ਦੇ ਚੱਲਦੇ ਉਹਨਾਂ ਦੀ ਤਬੀਅਤ ਖਰਾਬ ਹੋ ਗਈ ਅਤੇ ਮੰਗਲਵਾਰ ਨੂੰ ਉਹਨਾਂ ਨੂੰ ਕਰੀਬ 4 ਘੰਟੇ ਦੇ ਲਈ ਹਸਪਤਾਲ ਦੇ ਵਿੱਚ ਰਹਿਣਾ ਪਿਆ ਸੀ। ਪਰ ਇਸ ਤੋਂ ਪਹਿਲਾਂ ਘਰ ਦੇ ਵਿੱਚ ਹੀ ਉਹਨਾਂ ਦਾ ਇਲਾਜ ਚੱਲ ਰਿਹਾ ਸੀ, ਪਰ ਜਦੋਂ ਹਸਪਤਾਲ ਮੈਡੀਕਲ ਟੈਸਟ ਕਰਵਾਉਣ ਦੇ ਲਈ ਆਏ ਤਾਂ ਉਹਨਾਂ ਦੀ ਤਬੀਅਤ ਖਰਾਬ ਹੋ ਗਈ। ਅਤੇ ਖਬਰਾਂ ਦਾ ਰੁੱਖ ਇੱਕ ਵਾਰ ਮੁੜ ਤੋਂ ਪੰਜਾਬ ਦੇ ਵੱਲ, ਜਿੱਥੇ ਸੂਬੇ ਵਿੱਚ ਯੂਰੀਆ ਦੀ ਕੋਈ ਕਮੀ ਨਹੀਂ ਹੈ ਅਤੇ ਕਣਕ ਦੇ ਸੀਜ਼ਨ ਵਿੱਚ ਫਸਲ ਨੂੰ ਲਗਭਗ ਹਰ ਮਹੀਨੇ ਪਾਣੀ ਲੱਗਦਾ। ਪੰਜਾਬ ਦੇ ਵਿੱਚ 2 ਗੁਣਾ ਯੂਰੀਆ ਆ ਚੁੱਕਾ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਪੰਜਾਬ ਦੇ ਮੰਤਰੀ ਤੋਤਾ ਸਿੰਘ ਨੇ ਪਟਿਆਲਾ ਵਿਖੇ ਇੱਕ ਸਮਾਗਮ ਦੇ ਦੌਰਾਨ ਕੀਤਾ। ਉਹਨਾਂ ਕਿਹਾ ਕਿ ਰਾਜ ਦੇ ਵਿੱਚ ਯੂਰੀਆ ਦੀ ਵੰਡ ਕਰਨ ਵਾਲੀਆਂ ਸਹਿਕਾਰੀ ਕਮੇਟੀਆਂ ਦਾ ਕੁੱਲ ਹਿੱਸਾ 50% ਹੈ ਅਤੇ ਹੁਣ ਤੱਕ ਉਹਨਾਂ ਦੇ ਕੋਲ 64% ਯੂਰੀਆ ਆ ਚੁੱਕਿਆ ਹੈ ਅਤੇ ਤਕਰੀਬਨ ਸਾਰੇ ਜ਼ਿਲ੍ਹਿਆਂ ਦੇ ਵਿੱਚ ਯੂਰੀਆ ਦੀ ਸਪਲਾਈ ਵਧੀਆ ਹੋ ਰਹੀ ਹੈ। ਪਿਛਲੇ ਦਿਨੀ ਗੁਰਦਾਸਪੁਰ ਦੇ ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਮੰਤਰੀ ਦੇ ਵੱਲੋਂ ਅਕਾਲੀ ਦਲ ਪਾਰਟੀ ਦੇ ਸੀਨੀਅਰ ਨੇਤਾ ਸੁੱਚਾ ਸਿੰਘ ਲੰਗਾਹ 'ਤੇ ਧਮਕੀ ਦੇਣ ਦੇ ਆਰੋਪਾਂ ਦੇ ਵਿੱਚ ਇੱਕ ਨਵਾਂ ਮੋੜ ਉਦੋਂ ਆਇਆ ਜਦੋਂ ਗੁਰਦਾਸਪੁਰ ਦੇ ਵਿੱਚ ਸੁੱਚਾ ਸਿੰਘ ਲੰਗਾਹ ਨੇ ਪ੍ਰੈਸ ਕਾਨਫਰੰਸ ਕਰਦਿਆਂ ਕਿਹਾ ਕਿ ਉਹਨਾਂ 'ਤੇ ਬੇਬੁਨਿਆਦ ਆਰੋਪ ਲਗਾਇਆ ਜਾ ਰਿਹਾ, ਜਦਕਿ DDPO ਜਗਵਿੰਦਰਜੀਤ ਸਿੰਘ ਖੁਦ ਪੁਰਾਣੇ ਸਮੇਂ ਵਿੱਚ ਅੱਤਵਾਦੀ ਸੰਗਠਨ ਖਾਲਿਸਤਾਨ ਕਮਾਂਡੋ ਫੋਰਸ ਦਾ ਮੈਂਬਰ ਰਿਹਾ ਅਤੇ ਉਸ ਦੀ ਜਾਂਚ ਹੋਣੀ ਚਾਹੀਦੀ ਹੈ। ਉਧਰ DDPO ਦਾ ਇਸ ਸਾਰੇ ਮਾਮਲੇ 'ਤੇ ਕਹਿਣਾ ਹੈ ਕਿ ਜੇਕਰ ਉਹਨਾਂ ਦਾ ਸੰਬੰਧ ਕਿਸੇ ਅੱਤਵਾਦੀ ਸੰਗਠਨ ਦੇ ਨਾਲ ਰਿਹਾ ਤਾਂ ਸਰਕਾਰ ਨੂੰ ਇਸ ਬਾਰੇ ਜਾਣਕਾਰੀ ਹੋਣੀ ਚਾਹੀਦੀ ਸੀ।
उन्हां ते झूठे आरोप लगाए जा रहे ने। उह तां सिर्फ इंसाफ की लड़ाई लड़ रहे ने जिस दे विच सारे अधिकारी उन्हां दे नाल खड़े ने। ਜ਼ਿਲ੍ਹੇ ਦਾ ਡਿਵੈਲਪਮੈਂਟ ਅਫਸਰ ਡੀ ਡੀ ਪੀ ਓ ਉਹਨੇ ਧਰਨਾ ਲਾਇਆ ਅਤੇ ਮੇਰੇ ਖਿਲਾਫ਼ ਬਿਆਨ ਦਿੱਤਾ। ਜਿਹੜਾ ਉਹਨੇ ਨੰਬਰ ਦਿੱਤਾ ਉਹ ਕੇਵਲ 11 ਸੈਕਿੰਡ ਮੇਰੀ ਉੱਤੇ ਗੱਲ ਹੋਈ ਹੈ। 11 ਸੈਕਿੰਡ ਵਿੱਚ ਕੀ ਮਾੜਾ ਕਿਹਾ ਜਾ ਸਕਦਾ? ਇਹਦੀਆਂ ਕਾਰਵਾਈਆਂ ਜਿਹੜੀਆਂ ਦੇਸ਼ ਵਿਰੋਧੀ ਕਾਰਵਾਈਆਂ ਰਹੀਆਂ ਨੇ, ਲੁਟੇਰਿਆਂ ਵਾਲੀਆਂ ਕਾਰਵਾਈਆਂ ਰਹੀਆਂ ਨੇ, ਕੋਈ ਸਿਧਾਂਤ ਨਹੀਂ। ਅਤੇ ਅੱਜ ਮੈਂ ਸਮਝਣਾ ਉਸੇ ਢੰਗ ਨਾਲ ਹੀ ਸਾਨੂੰ ਡਰਾਉਣਾ ਸ਼ੁਰੂ ਕਰ ਦਿੱਤਾ ਵਾ। ਤੇ ਮੈਂ ਸਾਰੇ ਪੰਜਾਬ ਦੇ ਵੀ ਡੀ ਓ ਸਾਹਿਬਾਨਾਂ ਨੂੰ ਕਹਾਂਗਾ ਕਿ ਇਹੋ ਜਿਹੇ ਡਿਕਟੇਟਰ ਬੰਦੇ ਆ, ਇਹੋ ਜਿਹੇ ਲਟੇਰੇ ਬੰਦੇ ਆ, ਇਹੋ ਜਿਹੇ ਮਾੜੇ ਬੰਦੇ ਦਾ ਸਾਥ ਨਾ ਦਿਓ ਤੇ ਆਪਾਂ ਰਲ ਕੇ ਪੰਜਾਬ ਦੀ ਜਿਹੜੀ ਹੈ ਵਾਕਡੋਰ ਸੰਭਾਲ ਕੇ ਵਧੀਆ ਢੰਗ ਦੇ ਨਾਲ ਲੋਕਾਂ ਦੀ ਡਿਵੈਲਪਮੈਂਟ ਕਰੀਏ। ਇੱਕ ਆਫਿਸਰ ਜਿਹੜਾ ਇਮਾਨਦਾਰੀ ਨਾਲ ਆਪਣਾ ਕੰਮ ਕਰਦਾ ਉਹ ਕਦੀ ਵੀ ਗਾਲਾਂ ਨਹੀਂ ਖਾਊਗਾ, ਕਦੀ ਵੀ ਥਰੈਟਨਿੰਗ ਨਹੀਂ ਬਰਦਾਸ਼ਤ ਕਰੂਗਾ। ਮੈਂ ਘੱਟ ਤੋਂ ਘੱਟ ਨਹੀਂ ਕਰਾਂਗਾ, ਸਾਰੀ ਸਟੇਟ ਬਾਡੀ ਮੇਰੇ ਨਾਲ ਆ, ਸਾਰੀ ਰੂਰਲ ਡਿਵੈਲਪਮੈਂਟ ਐਸੋਸੀਏਸ਼ਨ ਇਸ ਮੁੱਦੇ ਤੇ ਮੇਰੇ ਨਾਲ। ਮੇਰੀ ਇੱਕੋ ਡਿਮਾਂਡ ਆ ਵੀ ਇਹਦੇ ਖਿਲਾਫ਼ ਜਿਹੜਾ ਜੋ ਇਹਨਾਂ ਮੈਨੂੰ ਧਮਕਾਇਆ, ਜੋ ਮੇਰੇ ਖਿਲਾਫ਼ ਅਬਿਊਜ਼ਿਵ ਲੈਂਗੁਏਜ ਵਰਤੀ ਆ, ਉਹਦੇ ਖਿਲਾਫ਼ ਕੇਸ ਰਜਿਸਟਰ ਕੀਤਾ ਜਾ ਸਕਦਾ। ਉਹ ਤੁਹਾਨੂੰ ਮੈਂ ਕਲੀਅਰਲੀ ਡਿਨਾਈ ਕਰਤਾ ਜੀ, ਹੁਣ ਉਹ ਵਾਰ ਵਾਰ ਉਹ ਗੱਲ ਦਾ ਤਾਂ ਕੋਈ ਫਾਇਦਾ ਹੀ ਨਹੀਂ ਗਾ ਜੀ। ਸਬੂਤ ਦੇਣ ਜੀ, ਪ੍ਰੂਫ ਕਰਨ, ਪ੍ਰੈਸ ਆ ਸਾਰੀ ਪ੍ਰੈਸ ਪਈ ਹੈ ਜੀ, ਜਵਾਨੀ ਕਲਾਮੀ ਤਾਂ ਜੋ ਮਰਜ਼ੀ ਕਹੀ ਜਾ। ਅਤੇ ਬੀਤੇ ਦਿਨ ਗੁਰਦੁਆਰਾ ਸ੍ਰੀ ਕਰਮਸਰ ਰਾੜਾ ਸਾਹਿਬ ਵਿਖੇ ਸੱਚਖੰਡ ਵਾਸੀ ਸ੍ਰੀਮਾਨ ਸੰਤ ਬਾਬਾ ਤੇਜਾ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੇ ਸ਼ਰਧਾਂਜਲੀ ਸਮਾਗਮ ਦੇ ਨਿਮਿਤ ਪਾਠਾਂ ਦੇ ਭੋਗ ਪਾਏ ਗਏ। ਇਸ ਮੌਕੇ ਦੇਸ਼ ਵਿਦੇਸ਼ ਤੋਂ ਪਹੁੰਚੇ ਗੁਣੀ ਗਿਆਨੀ ਸੰਤ ਮਹਾਂਪੁਰਖਾਂ ਦੇ ਸਮੇਤ ਹੋਰ ਵੀ ਪੰਥਕ ਸ਼ਖਸੀਅਤਾਂ ਵੱਲੋਂ ਸੰਤ ਬਾਬਾ ਤੇਜਾ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਇਸ ਦੌਰਾਨ ਰਾਗੀ ਜਥਿਆਂ ਦੇ ਵੱਲੋਂ ਕਥਾ ਕੀਰਤਨ ਦੇ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਸਮਾਗਮ ਦੇ ਮੌਕੇ ਬਾਬਾ ਬਲਜਿੰਦਰ ਸਿੰਘ ਜੀ ਨੂੰ ਗੁਰਦੁਆਰਾ ਸ੍ਰੀ ਰਾੜਾ ਸਾਹਿਬ ਦੇ ਨਵੇਂ ਮੁਖੀ ਬਣਾਇਆ ਗਿਆ। ਇਸ ਦੇ ਦੌਰਾਨ ਸੈਕਟਰੀ ਰਣਧੀਰ ਸਿੰਘ ਰੰਧਾਵਾ ਅਤੇ ਬਲਦੇਵ ਸਿੰਘ ਲੋਟੇ ਟਰੱਸਟੀ ਦੇ ਵੱਲੋਂ ਆਈਆਂ ਸਮੂਹ ਸੰਗਤਾਂ ਦਾ ਧੰਨਵਾਦ ਕੀਤਾ ਗਿਆ। ਜੀ ਅਗਲੀ ਖਬਰ ਦਿੱਲੀ ਤੋਂ ਹੈ ਜਿੱਥੇ ਇੰਡੀਅਨ ਅਚੀਵਰਸ ਅਵਾਰਡ ਸਮਾਰੋਹ ਕਰਵਾਇਆ ਗਿਆ ਜਿਸ ਵਿੱਚ ਵੱਖ ਵੱਖ ਖੇਤਰ ਦੇ ਨਾਲ ਸੰਬੰਧਿਤ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਦੇ ਮੌਕੇ 38ਵੇਂ ਨੈਸ਼ਨਲ ਸੈਮੀਵਾਰ ਦੇ ਵਿੱਚ ਹੋਰਨਾਂ ਦੇ ਨਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਨਜੀਤ ਸਿੰਘ ਜੀਕੇ ਨੂੰ ਵੀ ਵਿਸ਼ੇਸ਼ ਤੌਰ 'ਤੇ ਸਨਮਾਨਿਤ ਕੀਤਾ ਗਿਆ। ਸਰਦਾਰ ਜੀਕੇ ਨੂੰ ਇਹ ਸਨਮਾਨ ਦਿੱਲੀ ਕਮੇਟੀ ਵੱਲੋਂ ਕੀਤੇ ਜਾ ਰਹੇ ਸੇਵਾ ਦੇ ਕਾਰਜਾਂ, ਸਿੱਖਿਆ ਅਤੇ ਪੰਥ ਪ੍ਰਤੀ ਨਿਭਾਈਆਂ ਜਾ ਰਹੀਆਂ ਸੇਵਾਵਾਂ ਦੇ ਬਦਲੇ ਦਿੱਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮਨਜੀਤ ਸਿੰਘ ਜੀਕੇ ਨੇ ਸਮਾਰੋਹ ਪ੍ਰਬੰਧਕਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਅਤੇ ਅਗਾਉਂ ਵੀ ਸੇਵਾਵਾਂ ਨਿਰੰਤਰ ਜਾਰੀ ਰੱਖਣ ਦੀ ਗੱਲ ਆਖੀ। ਇੰਡੀਅਨ ਅਚੀਵਰਸ ਅਵਾਰਡ ਆਰਗਨਾਈਜੇਸ਼ਨ ਵੱਲੋਂ ਦਿੱਤੇ ਜਾਂਦੇ ਨੇ ਅਲੱਗ ਅਲੱਗ ਫੀਲਡਸ ਦੇ ਵਿੱਚ, ਬਿਜ਼ਨਸ ਦੇ ਵਿੱਚ, ਸੇਵਾ ਦੇ ਵਿੱਚ, ਜਾਂ ਜਿਹੜੇ ਵੀ ਹੋਰ ਆਪਣੇ ਆਪਣੇ ਫੀਲਡਸ ਐਕਸੈਲ ਕਰਦੇ ਨੇ ਉਹਨਾਂ ਨੂੰ ਇਹ ਦਿੰਦੇ ਨੇ। ਔਰ ਅੱਜ ਤੁਸੀਂ ਦੇਖ ਰਹੇ ਹੋ ਕਿ ਅਲੱਗ ਅਲੱਗ ਫੀਲਡਸ ਦੇ ਵਿੱਚ, ਅਲੱਗ ਅਲੱਗ ਬਿਜ਼ਨਸ ਦੇ ਵਿੱਚ ਇਹ ਅਵਾਰਡਸ ਦਿੱਤੇ ਜਾ ਰਹੇ ਨੇ। ਔਰ ਮੈਨੂੰ ਵੀ ਐਜ਼ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਜੋ ਕੰਮ ਸੇਵਾ ਦਾ ਕਰ ਰਹੀ ਹੈ, ਜੋ ਐਜੂਕੇਸ਼ਨ 'ਚ ਕਰ ਰਹੀ ਹੈ, ਜੋ ਗੁਰੂ ਸ਼ਬਦ ਦੇ ਪ੍ਰਚਾਰ ਦਾ ਕਰ ਰਹੀ, ਉਸਨੂੰ ਦੇਖਦੇ ਹੋਏ ਮੈਨੂੰ ਅੱਜ ਅਵਾਰਡ ਦਿੱਤਾ ਗਿਆ, ਮੈਂ ਧੰਨਵਾਦ ਕਰਦਾ। ਜੀ ਇਸੇ ਖਬਰ ਦੇ ਨਾਲ ਹੀ ਵੇਲਾ ਹੋ ਗਿਆ ਤੁਹਾਡੇ ਤੋਂ ਇਜਾਜ਼ਤ ਲੈਣ ਦਾ, ਪਰ ਜਾਂਦੇ ਜਾਂਦੇ ਤੁਹਾਨੂੰ ਛੱਡ ਜਾਂਦੇ ਹਾਂ ਖਬਰਾਂ ਫਟਾਫਟ ਦੇ ਨਾਲ।